बैक टू न्यूज़ टीवी 84 ब्रेक तो बाद दर्शकों से कैसी शख्सियत ना गल करन जाने जिन्होंने सिख आजादी लहर विच बहुत योगदान पाया अते बेशक वो एक कारखानेदार भी हैं पर फिर भी उन्होंने अपनी सारी जिंदगी पंथ नूं समर्पित की है। तो साडे नाल हुण जुड़ चुके ने हरचरणजीत सिंह धामी प्रेजिडेंट ऑफ दल खालसा। सत श्री अकाल जी, वेलकम टू माय न्यूज़ शो। वाहिगुरु जी का खालसा, वाहिगुरु जी की फतेह। वाहिगुरु जी की फतेह। धामी साहब, जिसे तुसीं जानदे सिख जगत बड़ी ही मुश्किलों में घिरिया होया है, बहुत हर जगह सानू धक्का हो रहा। सब तो वड्डा धक्का यही है कि भारत की अदालत ने 1984 दे सिख नसलकुशी के मुख्य दोषी सज्जन कुमार नू बरी कर दिता है ते उस दे नाल दे पांच दोषियों नू भी सिर्फ तीन तीन साल की सज़ा दिती है। इस दे बारे तुसीं की कहना चाहते हो? देखो, इस दे बारे एक तो आम जिहड़ियां जनरल टिप्पणियां हो रही हैं, तुसीं हुण सरना साहब नू भी सुणिया, पर सानू जिदा दल खालसा नू लगदा है कि साउन दा वेरी फर्स्ट डे जदों लौंगोवाल ते राजीव गांधी दा समझौता ही होया इस कतलेआम तो बाद, खुशी तो बाद, तां उहनू कह सकदे आपां तालों खुशी डूमणी नाचे ताल बेताल। उस समझौते दे विच इहनू दिल्ली दंगे लिखिया गया साडे लीडरां ने, जदकि इहनू एक नसल खुशी दा सिख कतलेआम लफ्ज़ नहीं वरत्या गया और लिखिया गया कि इहदी जांच कराई जाऊगी। उस दिन तो ही इहनां ने जांचां दा सिलसिला शुरू होया, कमिश्नर की गिनती करनी औखी है जो कुछ होया। सो इहनू असीं तीजा घल्लूघारा कहने हां, लेकिन सिख ये भुल गए कि पहले दो घल्लूघारियां दे नहीं, उन्हां तों अहमद शाह अब्दाली तों जां उन्हां तों इंसाफ नहीं सी मंगे मुगलां तों, इंसाफ खालसा आप करदा जी। दूसरी गल है, हाँ इहदा इन्ना असीं इदां नकारदे नहीं जो करदे कि इहदा इन्ना सिखां नूं फायदा कि दुनिया दे विच असीं दस सकदे हां कि इस मुल्क च सिखां नाल कोई इंसाफ ना दी गल नहीं जी। इहनां नाल धक्का हो रिहा, ओह जिस तरह इहनूं जेनोसाइड डिक्लेयर करन लई कनेडा दे विच जां होर थां UNO दे विच असीं दस्से, ओह इक इहनां नूं एक्सपोज जिहड़ा इहनां दा इंडिया दा होलो जस्टिस सिस्टम है, घट गिणतियां नाल धक्का है, इहनूं एक्सपोज करन तों इलावा इहदे च कोई इंसाफ नहीं मिलना, असीं इह बिलकुल क्लीयर है जी। दूसरी गल जिहड़ा अज कल बहुत ज्यादा इशू चक्या अकाली दल ने, उत्थे सारे लीडरशिप पहुंची है, साडे जथेदार साहिबान नूं भी इन्हें कहा कि तुसीं भी पहुंचो उत्थे जी। उहदे दे विच इहनां ने नाल BJP नूं लिया होया जी, और BJP जिहड़ी आप घट गिणतियां दे कतलेआम दी ओनी दोषी है, जिहने गुजरात दे विच उड़ीसा दे विच मुस्लिम्स का कतलेआम किया, और कतलेआम का जिहड़ा हीरो है जिहनूं ईवन अमेरिका अलाउ भी नहीं करता, वीजा नहीं दिंदा, बाहरले मुल्क डिनाई करते हैं कि वह कतलेआम का मुख्य दोषी है, उहनूं वो प्राइम मिनिस्टर प्रोजेक्ट कर रहा है और अकालियां ने भी उहनूं एक्सैप्ट करना मान लिया है। हाँ जी। सो उस पार्टी नूं नाल लै के ते 84 दे कतलेआम की आवाज उठाउणी इहदे विच कोई गंभीरता जां संजीदगी नहीं नजर आउंदी जी, बल्कि एक कांग्रेस नूं भंड के वोटां मंगण दी नाल राजनीति तां इहदे चों नजर आउंदी है सानूं, जिस एंगल नाल दल खालसा देखदा जी, और असीं कौम नूं चाहवांगे इहनूं देखो कि कोई सिंसियर नहीं है उहनां दे प्रति जी, जे नहीं करना हो। तीसरा, जे इहनां नूं इन्ना ही कौम दा दर्द है, कौम दे दुश्मनां नूं इह इन्नी सज़ा देनी चाहुंदे आ इहो, तां इहनी आपणे पंजाब दे विच पहलां शुरू कर आपणे घर तों जी। पंजाब दे विच जिहड़ा DGP है ਉਹ ਸਿੱਖ ਕਤਲੇਆਮ ਦਾ ਉਹਨਾਂ ਹੀ ਦੋਸ਼ੀ ਹੈ, ਨਿਰਦੋਸ਼ ਨੌਜਵਾਨਾਂ ਨੂੰ ਪਰਿਵਾਰਾਂ ਦੇ ਪਰਿਵਾਰ ਐਲੀਮੀਨੇਟ ਕੀਤੇ ਆ ਜੀ। ਇਸੇ ਤਰ੍ਹਾਂ ਜਿਹੜਾ ਆਲਮ ਸੈਨਾ ਦਾ ਮੁਖੀ ਆ ਅਜ਼ਹਾਰ ਆਲਮ ਹੈ, ਉਹਨੂੰ ਇਹਨੀ MLA ਬਣਾਇਆ ਹੋਇਆ, ਹੋਰ ਜਿਹੜੇ ਬਹੁਤ ਈਵਨ ਜਿਹੜਾ ਰੀਸੈਂਟਲੀ ਲੜਕਾ ਸ਼ਹੀਦ ਕੀਤਾ ਜਸਪਾਲ ਸਿੰਘ, ਹਾਂਜੀ, ਉਹਨੂੰ ਇਹ ਇਨਸਾਫ ਨਹੀਂ ਦਵਾ ਸਕੇ। ਸੋ ਜਿਹੜੇ ਦਿੱਲੀ ਜਾ ਕੇ ਡੌਂਡੀ ਪਿੱਟਦੇ ਆ ਇਨਸਾਫ ਦੀ ਜੀ, ਜਿੱਥੇ ਪੰਜਾਬ ਦੇ ਵਿੱਚ ਤਾਂ ਇਹਨਾਂ ਦੇ ਹੱਥ ਦੇ ਵਿੱਚ ਹੈ ਜੀ, ਇਹਨਾਂ ਨੂੰ ਇਹ ਦੇਣ ਇਨਸਾਫ, ਔਰ ਜਿਹੜੀ ਸਿੱਖ ਹਿੱਤਾਂ ਦੀ ਗੱਲ ਕਰਦੀ ਆ ਲੀਡਰਸ਼ਿਪ, ਉਹਨਾਂ ਨੂੰ ਇਹਨੀ ਬਿਨਾਂ ਕਾਰਨਾਂ ਤੋਂ ਦਲਜੀਤ ਸਿੰਘ ਬਿੱਟੂ ਵਰਗੇ, ਕੁਲਵੀਰ ਸਿੰਘ ਬੜਾ ਪਿੰਡ ਵਰਗੇ, ਉਹਨਾਂ ਨੂੰ ਅੰਦਰ ਟੱਕਿਆ ਹੋਇਆ ਵੀ ਉਹਨਾਂ ਤੇ ਸਿਰਫ ਇੱਕੋ ਹੀ ਗੱਲ ਹੈ ਕਿ ਉਹ ਸਿੱਖ ਹਿੱਤਾਂ ਦੀ ਗੱਲ ਕਰਦੇ ਆ। ਸੋ ਇਹਦੇ ਵਿੱਚ ਸਾਨੂੰ ਜਿਹੜਾ ਦਲ ਖਾਲਸਾ ਨੂੰ ਹੈ ਸਿੰਸੈਰਿਟੀ ਨਜ਼ਰ ਨਹੀਂ ਆਉਂਦੀ ਜੀ, ਇਹਨਾਂ ਦੀ ਬਿਲਕੁਲ ਇੱਕ ਘਟੀਆ ਪੋਲਿਟਿਕਸ ਹੈ ਜਿਹੜੇ ਸਾਡੇ ਅਕਾਲੀ ਲੀਡਰ, ਹਾਂ ਉਹਦੇ ਵਿੱਚ ਕੁਛ ਹਮਦਰਦ ਹੈ, ਜਿਹੜੇ ਦੁਖੀ ਉਹਨਾਂ ਨਾਲ ਸਾਡੀ ਸਿੰਪਥੀ ਹੈ, ਅਸੀਂ ਉਹਨਾਂ ਨੂੰ ਨਹੀਂ ਕਹਿ ਰਹੇ ਜੀ, ਲੇਕਿਨ ਦ ਵੇ ਇਹ ਦੇ ਆਰ ਹੈਂਡਲਿੰਗ ਦਾ ਐਂਟੀ ਸੱਜਣ ਕੁਮਾਰ ਕੰਪੇਨ, ਇਹਦੇ ਚ ਇਹਨਾਂ ਦੀ ਉਹ BJP ਨੂੰ ਨਾਲ ਲੈ ਕੇ ਸਪੈਸ਼ਲੀ ਇਹ ਕੋਈ ਸਿੰਸੈਰਿਟੀ ਨਹੀਂ ਹੈ ਜੀ। ਬਿਲਕੁਲ, ਤੇ ਜਸਵੀਰ ਜੀ ਉੱਥੇ ਗੱਲ ਕੀਤੀ ਕਿ ਪੰਜਾਬ ਵਿੱਚ ਇੰਨੇ ਸਿੱਖ ਮਾਰੇ ਗਏ, ਕਦੇ ਅੱਜ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਦੂਸਰੇ ਪਾਸੇ ਸਰਬਜੀਤ ਸਿੰਘ ਦੇ ਕਾਫੀ
सरबजीत सिंह का केस भी काफ़ी चर्चा के विच है, उसनों कौमी शहीद मनिया गया है, तो नाल उसनों दिल्ली और पंजाब सरकार ने काफ़ी नकद रुपया भी दिता है, तो थानू की लगता सच्ची कौमी शहीद है कि इस बारे तुम की कहना चाहते हो? नहीं जी नहीं, ये तो उन्होंने कौमी शहीद कहना साढ़े पुरातन शहीदों का अपमान करने की गल है जी। जिस तरह असं कहने पुरातन सिंह च एक मनौत रही है कि शहीद का ना ही जे तुहाडी जबान ते आ जाए, जदों तुसी शहीद नूं याद करते हैं हाँ जी। बाबा दीप सिंह जां भाई गुरबख्श सिंह भाई मनी सिंह तां जिहड़ा बजर तो बजर पापी है उहदे भी कहिंदे हजारां पाप जिहड़े आ धोते जांदे आ, सो अजिहे शहीद ते उहनां दे विच इको जिहड़ा ਇਹ ਸ਼ੱਕੀ ਕਰੈਕਟਰ ਹੈ ਇਹਦੇ ਦੋਨੇ ਜੇ ਪਹਿਲੂ ਲੈ ਲਈ ਜਾਈਏ, ਇੱਕ ਤਾਂ ਜੋ ਇਹ ਕਲੇਮ ਕਰਦੇ ਆ ਕਿ ਉਹ ਨਸ਼ੇ ਦੀ ਹਾਲਤ ਵਿੱਚ ਤਾਰ, ਜਿਹੜੀ ਬਿਲਕੁਲ ਹੀ ਕੋਈ ਕਾਮਨ ਸੈਂਸ ਵਾਲਾ ਕਿ ਤਾਰ ਤੁਸੀਂ ਲਗਾਈ ਹੋਈ ਹੈ ਕਰੰਟ ਉਹਦੇ ਵਿੱਚ ਛੱਡਦੇ ਆ, ਫਿਰ ਉਹ ਤਾਰ ਲਗਾਉਣ ਕਰਨ ਦਾ ਕੀ ਫਾਇਦਾ ਜੇ ਉਹ ਇੱਕ ਨਸ਼ਈ ਉਹਦੇ ਵਿੱਚ ਵੀ ਈਜ਼ੀਲੀ ਲੰਘ ਸਕਦਾ ਹੈ। ਹਾਂਜੀ ਇਹ ਹੈ। ਦੂਸਰੀ ਗੱਲ ਆਊਟਲੁੱਕ ਐਕਸਪ੍ਰੈਸ ਨੇ ਹੋਰ ਵੀ ਮੈਗਜ਼ੀਨਸ ਨੇ ਪਿੱਛੇ ਜੇ ਕਾਫੀ ਆਰਟੀਕਲ ਲਿਖੇ ਸੀ ਕਵਰ ਕੀਤਾ ਸੀ ਕਿ ਜਿਹੜੀ ਆਰ ਹੈ ਸਾਡੀਆਂ ਉਧਰਲੇ ਮੁਲਕ ਚ ਵੀ ਜਿਹੜੀਆਂ ਇੰਟੈਲੀਜੈਂਸ ਏਜੰਸੀਜ਼ ਹੈ ਉਹ ਇੱਕ ਦੂਜੇ ਲਈ ਜਿਹੜੇ ਪੈਟੀ ਕ੍ਰਿਮੀਨਲਸ ਹੁੰਦੇ ਛੋਟੇ ਛੋਟੇ ਸਮਗਲਰਸ ਹੁੰਦੇ ਆ ਜਾਂ ਗਰੀਬੀ ਦੇ ਪੱਖੋਂ ਵਿਚਾਰੇ ਆ ਇਹਨਾਂ ਨੂੰ ਥੋੜਾ ਥੋੜਾ ਲਾਲਚ ਦੇ ਕੇ ਵੀ ਤੁਸੀਂ ਆਪਣੀ ਵੀ ਫੀਮ ਫੂਮ ਲੈ ਆਇਓ ਨਸ਼ਾ ਲੈ ਆਇਓ, ਇਹ ਆਊਟਲੁੱਕ ਦੀ ਹੈ ਵੀ ਤੁਹਾਨੂੰ ਖੇਪ ਲੈਣੀ ਲੋੜ ਹੈ ਤੁਸੀਂ ਸਾਡਾ ਕੰਮ ਕਰ ਦਿਓ, ਫਿਰ ਉਹਨਾਂ ਨੂੰ ਵਰਤਦੇ ਆ। ਇਸੇ ਤਰ੍ਹਾਂ ਉਹਨੂੰ ਵੀ ਇੱਕ ਵਰਤਿਆ ਗਿਆ ਆ, ਉਹਨੂੰ ਇਹ ਨੀ ਉਧਰ ਭੇਜਿਆ ਸੀ ਔਰ ਉੱਥੇ ਫੜ ਹੋ ਗਿਆ, ਉਹਨੇ ਉਹ ਮੰਨਿਆ ਵੀ ਹੈ ਕਿ ਮੈਂ ਇੰਨੇ ਬੰਬ ਚਲਾਏ ਇੰਨੇ ਬੰਦੇ ਮਾਰੇ ਆ, ਉਹ ਯੂਟਿਊਬ ਤੇ ਤੁਸੀਂ ਕੋਈ ਵੀ ਦੇਖ ਸਕਦੇ ਆ। ਲੇਕਿਨ ਇਹਨਾਂ ਨੇ ਕਿਉਂਕਿ ਇਹਨਾਂ ਦੋਨਾਂ ਰਾਸ਼ਟਰ ਦੀ ਜਿਹੜੀ ਨੀਂਹ ਹੈ ਨਾ ਜੀ ਉਹ ਨਫ਼ਰਤ ਦੇ ਉੱਤੇ ਆਧਾਰਿਤ ਹੈ, ਉਹ ਸਾਡੇ ਮੀਡੀਏ ਨੇ ਔਰ ਸਪੈਸ਼ਲੀ ਉਹਦੀ ਭੈਣ, ਜਿਸ ਤਰ੍ਹਾਂ ਇਹਨਾਂ ਨੇ ਜਿਹੜੀ ਭਾਰਤ ਦੀ ਹਿੰਦੂਤਵ ਭਾਰਤ ਦੀ ਜਿਹਨੂੰ ਭਾਰਤੀ ਰਾਸ਼ਟਰੀਵਾਦ ਦੇ ਗਲਵੇ ਥੱਲੇ ਹਿੰਦੂਤਵ ਥੋਟ ਨੂੰ ਲੁਕੋਇਆ ਹੋਇਆ ਇਹਨੇ, ਉਹਦੀ ਜਿਹੜੀ ਮੁਸਲਿਮ ਦੇ ਪ੍ਰਤੀ ਸਪੈਸ਼ਲੀ ਪਾਕਿਸਤਾਨ ਦੇ ਪ੍ਰਤੀ ਨਫ਼ਰਤ ਹੈ ਉਹਨੂੰ ਪ੍ਰਗਟਾਵਾ ਕਰਦਾ ਇੱਕ ਉਹ ਮੋਹਰਾ ਬਣਿਆ ਸਰਬਜੀਤ ਸਿੰਘ। ਔਰ ਜਿਹੜਾ ਸੁਰਜੀਤ ਸਿੰਘ ਸੀਗਾ ਜਿਹੜਾ ਉਹਦੇ ਤੋਂ ਪਹਿਲਾਂ ਆਇਆ, ਉਹਨੇ ਕਿਹਾ ਸੀ ਕਹਿੰਦਾ ਜੇ ਤਾਂ ਇਹ ਮੀਡੀਆ ਚ ਗੱਲ ਚੱਲ ਗਈ ਜੀ, ਉਹਦੀ ਤੁਸੀਂ ਦੇਖ ਸਕਦੇ ਆ ਇੰਟਰਵਿਊ, ਕਹਿੰਦਾ ਫੇਰ ਉਹਦੀ ਜਾਨ ਨੂੰ ਖਤਰਾ ਹੈ, ਲੇਕਿਨ ਜੇ ਵਿਚੋ ਵਿਚ ਓਦਾਂ ਜਿਹੜਾ ਰੁਟੀਨ ਦੇ ਵਿੱਚ ਆ ਉਹਦੀ ਰਿਹਾਈ ਹੋ ਸਕਦੀ, ਸੋ ਇਹਨੂੰ ਮੀਡੀਆ ਚ ਨਹੀਂ ਉਛਾਲਣਾ ਚਾਹੀਦਾ। ਸੋ ਉਹਦੇ ਪ੍ਰਤੀ ਕੋਈ ਚਿੰਤਤ ਨਹੀਂ ਸੀ, ਉਹ ਆਪਣੀ ਨਫ਼ਰਤ ਦਾ ਪ੍ਰਗਟਾਵਾ ਕਰਨ ਲਈ ਉਹਨੂੰ ਇਹਨੀ ਇੱਕ ਮੋਹਰਾ ਬਣਾਇਆ ਹੋਇਆ ਸੀ, ਉਹਨੂੰ ਹੀਰੋ ਬਣਾ ਦਿੱਤਾ। ਸੋ ਉਹਨੂੰ ਇੰਨੇ ਇਨਾਮ, ਜੇ ਹੀਰੋ ਆ ਜਲਿਆਂ ਵਾਲੇ ਬਾਗ ਵਾਲਿਆਂ ਨੂੰ ਕੋਈ ਅੱਜ ਤਾਈਂ ਇਹਨੀ ਸ਼ਹੀਦ ਨਹੀਂ ਮੰਨਿਆ, ਸਿੰਘਾਂ ਦੀ ਗੱਲ ਛੱਡੋ ਪੁਲਿਸ ਵਾਲੇ ਫੌਜ ਵਾਲੇ ਇੰਨੇ ਸ਼ਹੀਦ ਹੁੰਦੇ ਆਪਣੇ ਕੰਟਰੀ ਲਈ, ਇਹਨਾਂ ਦੀ ਜਿਹਨੂੰ ਇਹ ਆਪਣਾ ਭਾਰਤੀ ਰਾਸ਼ਟਰੀਵਾਦ ਕਹਿੰਦੇ ਆ ਉਹਨਾਂ ਨੂੰ ਇਹਨਾਂ ਸ਼ਹੀਦਾਂ ਨੇ ਅੱਜ ਤਾਈਂ ਕੀ ਇਨਾਮ ਦਿੱਤਾ? ਸੋ ਉਹਨੂੰ ਸ਼ਹੀਦ ਕਹਿਣਾ ਜਾਂ ਦਰਬਾਰ ਸਾਹਿਬ ਵੱਲੋਂ ਉੱਥੇ ਜਾ ਕੇ ਗ੍ਰਾਂਤੀ ਦਾ ਅਰਦਾਸ ਕਰਨਾ, ਉਹਨੂੰ ਏਦਾਂ ਚੱਕਣਾ, ਇਹ ਇੱਕ ਬਹੁਤ ਹੀ ਸ਼ਹੀਦ ਲਫ਼ਜ਼ ਦੀ ਤੌਹੀਨ ਹੈ ਜੀ। ਅਤੇ ਜਿਸ ਤਰ੍ਹਾਂ ਵੀ ਜਿੱਥੇ ਕਿਹਾ ਇਸ ਨੂੰ ਸ਼ਹੀਦ ਲਫ਼ਜ਼ੀ ਤੋਹੀਨ ਹੈ, ਇਹਨਾਂ ਨੂੰ ਹੀਰੋ ਮੰਨਿਆ ਗਿਆ ਸਰਬਜੀਤ ਸਿੰਘ। ਦੂਸਰੇ ਪਾਸੇ ਜੇ ਸਾਡੇ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਦੀ ਯਾਦਗਾਰ 'ਚ ਹਰਿਮੰਦਰ ਸਾਹਿਬ ਪਰਿਕਰਮਾ 'ਚ ਵਿੱਚ ਯਾਦਗਾਰ ਬਣਾਈ ਗਈ ਹੈ, ਉਹ ਵੀ ਹੁਣ ਵਿਵਾਦਾਂ ਦੇ ਘੇਰੇ ਦੇ ਵਿੱਚ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹ ਫਿਰ ਉਹੀ ਗੱਲ ਆ ਜਾਂਦੀ ਹੈ, ਇੱਕ ਜਿਹੜਾ ਹਿੰਦੂਤਵ ਰਾਸ਼ਟਰਵਾਦ ਹੈ ਜਿਹਨੂੰ ਭਾਰਤੀ ਰਾਸ਼ਟਰਵਾਦ ਕਹਿ ਲਓ, ਇੱਕ ਸਿੱਖ ਨੈਸ਼ਨਲਿਜ਼ਮ ਹੈ ਜੀ, ਸਾਡੀ ਕੌਮੀ ਸਿੱਖ ਕੌਮੀ ਵਿਚਾਰਧਾਰਾ ਹੈ। ਹਾਂਜੀ, ਸੋ ਸੰਤਾਂ ਬਾਰੇ ਤਾਂ ਬਲੂ ਸਟਾਰ ਤੋਂ ਪਹਿਲਾਂ ਹੀ ਕਰਨ ਤੋਂ ਪਹਿਲਾਂ ਹੀ ਜਾਂ ਸਿੱਖਾਂ ਬਾਰੇ ਇੰਨੀ ਪੂਰੀ ਮੀਡੀਆ ਨੇ ਰਾਹੀਂ ਜੋ ਉਸ ਟਾਈਮ ਸੀ ਮਿਸ ਇਨਫੋਰਮੇਸ਼ਨ ਫੈਲਾਉਣੀ ਸ਼ੁਰੂ ਕੀਤੀ ਹੋਈ ਸੀ ਜੀ, ਔਰ ਇਹ ਸਾਨੂੰ ਮਜਬੂਰ ਕਰ ਰਹੇ ਆ ਕਿ ਤੁਸੀਂ ਸਾਨੂੰ ਡਿਫੈਂਸਿਵ ਕੀਤਾ ਹੋਇਆ। ਸਾਡੇ ਮੈਂ ਬੁਲਾਰੇ ਦੇਖਦਾ ਹੁੰਦਾ ਕਿ ਤੁਸੀਂ ਸੰਤ ਜਰਨੈਲ ਸਿੰਘ ਨੂੰ ਭਾਸ਼ ਰਾਸ਼ਟਰਵਾਦੀਆਂ ਐਨਕਾਂ ਵਿੱਚ ਦੀ ਦੇਖੋ, ਤੁਸੀਂ ਓਦਾਂ ਦੇਖੋ ਜਿੱਦਾਂ ਅਸੀਂ ਦੇਖਦੇ ਹਾਂ, ਲੇਕਿਨ ਸਿੱਖ ਕੌਮ ਦੀ ਬਲਿਹਾਰ ਜਾਈਏ, ਆਮ ਜਿਹੜੀ ਗ੍ਰਾਸ ਰੂਟ ਤੇ ਸਿੱਖ ਕੌਮ ਹੈ, ਮੈਂ ਲੀਡਰਾਂ ਦੀ ਨਹੀਂ ਗੱਲ ਕਰਦਾ, ਉਹ ਸੰਤ ਜਰਨੈਲ ਸਿੰਘ ਨੂੰ ਜਿਹੜੀ ਸਿੱਖ ਕੌਮ ਦੀ ਗੈਰਤ ਅਣਖ ਜੋ ਪੁਰਾਤਨ ਵਿਰਸਾ ਆ ਉਹਨੂੰ ਸੁਰਜੀਤ ਕਰਨ ਦਾ ਇੱਕ ਪ੍ਰਤੀਕ ਮੰਨਦੀ ਹੈ। ਇਹਨਾਂ ਦੇ ਪੂਰੇ ਅੱਡੀ ਚੋਟੀ ਤੱਕ ਜ਼ੋਰ ਲਾਉਣ ਦੇ ਬਾਵਜੂਦ ਇਹ ਸੰਤ ਜਰਨੈਲ ਸਿੰਘ ਦੀ ਜਿਹੜੀ ਲੋਕਪ੍ਰਿਯਤਾ ਉਹਨੂੰ ਘਟਾ ਨਹੀਂ ਸਕੇ। ਮੈਂ ਅੱਜ ਵੀ ਚੈਲੰਜ ਕਰਦਾ, ਤੁਸੀਂ ਓਪਨਲੀ ਕਿਸੇ ਮੇਲੇ ਲੱਗਦੇ ਆ, ਕੁਛ ਸਿੰਘਾਂ ਦੇ ਇਕੱਠ ਹੁੰਦੇ ਆ, ਪੰਥਕ ਇਕੱਠ ਹੁੰਦੇ ਆ, ਉੱਥੇ ਲੌਂਗੋਵਾਲ ਦੀ
ਪ੍ਰਕਾਸ਼ ਸਿੰਘ ਬਾਦਲ ਦੀ, ਟੌੜਾ ਸਾਹਿਬ ਦੀ ਜੀ, ਤੇ ਸੰਜਨਾ ਸਿੰਘ ਭਿੰਡਰਾਂ ਵਾਲੇ ਦੀ ਫੋਟੋ ਲੈ ਦਿਓ ਤੁਸੀਂ, ਦੇਖੋ ਉਧਰ ਨੂੰ ਕੋਈ ਦੇਖੇਗਾ ਵਾ ਨੀ ਜੀ, ਉਹ ਦੂਜੀਆਂ ਫੋਟੋ ਸੰਜਨਾ ਸਿੰਘ ਭਿੰਡਰਾਂ ਵਾਲਾ ਹਰੇਕ ਜੀ ਸਿੱਖ ਦੇ ਮਨ ਵਿੱਚ ਵਸਦਾ ਹੈ ਔਰ ਉਹਦਾ ਹੀਰੋ ਹੈ, ਆਈਕਨ ਹੈ ਉਹ ਸਾਡਾ ਜੀ। ਸੋ ਇਹਨਾਂ ਯਤਨ ਦੇ ਬਾਵਜੂਦ ਉਹ ਕਰ ਨਹੀਂ ਸਕੇ ਜੀ। ਔਰ ਟੈਕਸਟ ਬੁੱਕ ਦੇ ਵਿੱਚ ਹੋਰ ਤਰ੍ਹਾਂ ਨਹੀਂ, ਪੂਰਾ ਜਿਹੜਾ ਇਤਿਹਾਸ ਹੈ ਸਾਡਾ ਸੰਤਾਂ ਦੇ ਪ੍ਰਤੀ, ਜੇ ਬੀਜੇਪੀ ਵਾਲਾ ਕਿਤਾਬ ਲਿਖਦਾ ਅਡਵਾਨੀ ਤਾਂ ਉਹਨੂੰ ਪਸਮੰਤਰ ਕਹਿ ਕੇ ਰਾਕਸ਼ਸ ਕਹਿੰਦਾ ਹੈ। ਸੋ ਇੱਦਾਂ ਮਲਾਇਨ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਨਹੀਂ ਹੋ ਸਕਿਆ। ਯਾਦਗਾਰ ਬਣਾਉਣਾ ਸਾਡੇ ਕੋਲ ਕੀ ਆ ਸਿੱਖਾਂ ਕੋਲ, ਜਦੋਂ ਅਸੀਂ ਦਰਬਾਰ ਸਾਹਿਬ ਜਾਂਦੇ ਉੱਥੇ ਮੱਥਾ ਟੇਕੇ ਰੂਹਾਨੀਅਤ ਦਾ ਕੇਂਦਰ ਹੈ, ਉੱਥੋਂ ਸਾਡੇ ਬੱਚਿਆਂ ਨੂੰ ਪਿਛਲੀਆਂ ਪੀੜ੍ਹੀਆਂ ਦਾ ਇਤਿਹਾਸ ਪਤਾ ਲੱਗਦਾ ਜੀ। ਉੱਥੇ ਅਸੀਂ ਇਤਿਹਾਸ ਦੱਸਦੇ ਬੱਚਿਆਂ ਨੂੰ, ਆਹ ਦੇਖੋ ਬਾਬਾ ਦੀਪ ਸਿੰਘ ਦੀ ਯਾਦਗਾਰ, ਆਹ ਦੇਖੋ ਬਾਬਾ। ਸੋ ਇਹ ਵੀ ਸਾਡਾ ਜਿਹੜਾ ਸਾਕਾ ਨੀਲਾ ਤਾਰਾ ਹੋਇਆ ਉਹਦੇ ਦੇ ਵਿੱਚ ਜਿਸ ਤਰ੍ਹਾਂ ਸਾਡੇ ਯੋਧਿਆਂ ਨੇ ਇਤਿਹਾਸ ਸਿਰਜਿਆ, ਉਹ ਮਾਣ ਮੱਤੇ ਇਤਿਹਾਸ ਦਾ ਸਿਖਰ ਹੈ, ਉਹਨੂੰ ਪ੍ਰਜ਼ਰਵ ਕਰਨਾ ਸਾਡੀ ਜ਼ਿੰਮੇਵਾਰੀ ਹੈ। ਆਉਣ ਵਾਲੀਆਂ ਨਸਲਾਂ ਨੂੰ ਅਸੀਂ ਉਹ ਦੱਸਣਾ ਹੈ ਕਿ ਕਿਸ ਤਰ੍ਹਾਂ ਉਹ ਜੂਝ ਕੇ ਲੜੇ। ਸਾਡੇ ਕੋਲ ਕੋਈ ਹੋਰ ਆਲਟਰਨੇਟਿਵ ਹੈ ਹੀ ਨਹੀਂ। ਜਿਸ ਤਰ੍ਹਾਂ ਅਸੀਂ ਸੁੱਖਾ ਸਿੰਘ ਬਹਿਤਾਬ ਸਿੰਘ ਦੀ ਬੇਰੀ ਨੂੰ ਪ੍ਰਜ਼ਰਵ ਕੀਤਾ ਜਿੱਥੇ ਉਹਨੀ ਘੋੜੇ ਬੰਨੇ, ਜਿੱਦਾਂ ਅਸੀਂ ਬਾਬਾ ਦੀਪ ਸਿੰਘ ਦੀ ਯਾਦ ਨੂੰ ਪ੍ਰਜ਼ਰਵ ਕੀਤਾ, ਭਾਈ ਗੁਰਬਖਸ਼ ਸਿੰਘ ਪਚੰਗੀ ਦੀ ਨੂੰ ਕੀਤਾ, ਅਸੀਂ ਉੱਥੇ ਬੁੰਗੇ ਬਣਾਏ ਹੋਏ ਆ ਜਿਹੜੇ ਬਾਬਾ ਰਾਮਗੜੀਆ ਵਾਲੇ ਦੂਸਰੇ। ਸੋ ਇਸੇ ਹੀ ਤਰ੍ਹਾਂ ਇਸ ਯਾਦਗਾਰ ਨੂੰ, ਇਸ ਮਾਣ ਮੱਤੇ ਇਤਿਹਾਸ ਨੂੰ ਆਉਣ ਵਾਲੀਆਂ ਨਸਲਾਂ ਲਈ ਸਾਂਭ ਕੇ ਰੱਖਣਾ ਸਿੱਖ ਕੌਮ ਦੀ ਬਹੁਤ ਇੱਕ ਪਵਿੱਤਰ ਔਰ ਬਹੁਤ ਇੰਪੋਰਟੈਂਟ ਕਾਰਜ ਹੈ, ਔਰ ਇਹਨੂੰ ਸਾਨੂੰ ਇਹਦੇ ਚ ਕਿਸੇ ਨੂੰ ਕੋਈ ਤਕਲੀਫ ਨਹੀਂ ਆਉਣੀ ਚਾਹੀਦੀ। ਔਰ ਮੈਂ ਇੱਕ ਗੱਲ, ਇੱਕ ਮੈਨੂੰ ਲੱਗਦਾ ਤੁਹਾਡਾ ਟਾਈਮ ਨਾ ਹੋ ਜਾਏ ਜੀ, ਦੇਖੋ ਸਿੱਖਾਂ ਨੂੰ ਡਿਫੈਂਸਿਵ ਨਹੀਂ ਹੋਣਾ ਚਾਹੀਦਾ। ਗੁਰੂ ਮਹਾਰਾਜ ਜਦੋਂ ਗਏ ਨਾ ਉਹਦੇ ਕੋਲ ਬਹਾਦਰ ਸ਼ਾਹ ਕੋਲ, ਤੇ ਉਹਨੇ ਪੁੱਛਿਆ ਕਿ ਮੁਸਲਿਮ ਧਰਮ ਵੱਡਾ ਕਿ ਸਿੱਖ ਧਰਮ ਵੱਡਾ ਜੀ। ਗੁਰੂ ਮਹਾਰਾਜ ਨੇ ਉੱਥੇ ਗੋਲ ਮੋਲ ਗੱਲ ਨਹੀਂ ਕੀਤੀ, ਗੁਰੂ ਮਹਾਰਾਜ ਨੇ ਕਿਹਾ ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ। ਸਿੱਖਾਂ ਨੂੰ ਸਪਸ਼ਟ ਦੱਸਣਾ ਚਾਹੀਦਾ ਕਿ ਤੁਹਾਡਾ ਲੀਡਰ ਇੰਦਰਾ ਗਾਂਧੀ ਹੋ ਸਕਦੀ ਹੈ, ਸਾਡੇ ਬੇਅੰਤ ਸਿੰਘ ਤੇ ਸਤਵੰਤ ਸਿੰਘ ਨਾਇਕ ਹੈ, ਤੁਹਾਡਾ ਉਹ ਹੋ ਸਕਦਾ ਜਨਰਲ ਵੈਦਿਆ, ਸਾਡੇ ਸੁੱਖਾ ਤੇ ਜਿੰਦਾ ਹੈ। ਸੋ ਇਸ ਤਰ੍ਹਾਂ ਹੀ ਤੁਹਾਡਾ ਬੇਅੰਤ ਸਿੰਘ ਚੀਫ ਮਿਨਿਸਟਰ ਹੋ ਸਕਦਾ ਹੈ, ਸਾਡੇ ਦਿਲਾਵਰ ਸਿੰਘ ਬਲਵੰਤ ਸਿੰਘ ਰਾਜੋਵਾਨ ਹੈ, ਉਹਨਾਂ ਦਾ ਖੂਬ, ਹਮਕੋ ਹਮਾਰਾ ਖੂਬ, ਤੁਮਕੋ ਤੁਮਾਰਾ ਖੂਬ, ਇਹ ਗੱਲ ਬਿਲਕੁਲ ਕਲੀਅਰ ਹੋ ਜਾਣੀ ਚਾਹੀਦੀ। ਔਰ ਬੀਜੇਪੀ ਆਪਣੀਆਂ ਯਾਦਗਾਰਾਂ ਬਣਾਉਂਦੀ ਹੈ ਜੀ। ਬੀਜੇਪੀ ਨੇ ਲਾਲਾ ਜਗਤ ਨਾਰਾਇਣ, ਰਮੇਸ਼, ਸ਼ਹੀਦ ਬੇਅੰਤ ਸਿੰਘ ਦਾ ਜਿਹੜਾ ਚੀਫ ਮਿਨਿਸਟਰ ਸੀ, ਇੰਦਰਾ ਗਾਂਧੀ ਦੇ ਨਾਂ ਤੇ ਏਅਰਪੋਰਟ ਬਣਿਆ, ਔਰ ਉਹ ਸਾਨੂੰ ਚੜਾਉਂਦਾ ਹੈ, ਸਾਡਾ ਜੀ ਨਹੀਂ ਕਰਦਾ ਉੱਥੋਂ ਚੜਨ ਨੂੰ। ਜੀ ਸਾਡਾ ਵਕਤ ਸਮਾਪਤੀ ਵੱਲ ਜਾ ਰਿਹਾ, ਹਰਬੰਸ ਲਾਲ ਖੱਲਾ ਦੀ ਯਾਦਗਾਰ ਜਿਹਨੇ ਦਰਬਾਰ ਸਾਹਿਬ ਦਾ ਮਾਡਲ ਤੋੜਿਆ ਸੀ ਉਹ ਉੱਥੇ ਬਣਾਈ ਹੋਈ ਹੈ ਇਹਨੀ ਵਿੱਚ ਜੀ। ਇਹ ਜੇ ਬਣਾ ਸਕਦੇ ਆ ਔਰ ਸਾਡੀਆਂ ਨਿਸ਼ਾਨੀਆਂ ਮਿਟਾਉਣ ਤੁਰ ਰਹੇ ਤਾਂ ਇਹਨਾਂ ਨੂੰ ਕੋਈ ਰਾਈਟ ਨਹੀਂ। ਔਰ ਸਿੱਖ, ਹਰੇਕ ਸਿੱਖ ਦਾ ਜਿੱਥੇ ਵੀ ਬੈਠਾ ਉਹਦਾ ਇਹ ਪਵਿੱਤਰ ਫਰਜ਼ ਹੈ ਗੱਲਬਾਤ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਰ ਜੀ ਤੁਹਾਡੇ ਕੋਲ ਮੈਂ ਇਜਾਜ਼ਤ ਲੈਣੀ ਹਾਂ, ਕੱਲ ਮਿਲਾਂਗੇ ਸੇਮ ਟਾਈਮ ਸੇਮ ਸ਼ੋਅ ਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।